ਜਾਂ ਇਸ ਤਰ੍ਹਾਂ ਆਏ ਭਾਂਡੇ ਆਏ ਜੀਵ ਆਤਮਾ ਨੂੰ ਫਲ ਮਿਲੇ ਇਹਦਾ ਮਤਲਬ ਅਰਦਾਸ ਕਰਨ ਵਾਲੇ ਨੂੰ ਬਾਣੀ ਦਾ ਗਿਆਨ ਹੈ ਨਹੀਂ। ਕਈ ਸਾਡੇ ਵੀਰ ਗੁਰਬਾਣੀ ਤੋਂ ਉਲਟ ਅਰਦਾਸਾਂ ਕਰੀ ਜਾਂਦੇ ਆ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਖੜ ਕੇ ਬਾਣੀ ਤੋਂ ਉਲਟ ਅਰਦਾਸ ਕਰੀ ਜਾਂਦੇ ਆ। ਗੁਰੂ ਜੀ ਕਹਿੰਦੇ ਸਥੂਲ ਭੋਜਨ ਸਰੀਰ ਦੀ ਲੋੜ ਹੈ, ਧਿਆਨ 'ਚ ਰੱਖਿਓ, ਸਥੂਲ ਕੱਪੜੇ ਸਰੀਰ ਦੀ ਲੋੜ ਹੈ, ਜੀਵ ਆਤਮਾ ਨੂੰ ਲੋੜ ਨਹੀਂ। ਸਥੂਲ ਮੰਜਾ ਬਿਸਤਰਾ ਜੋ ਵੀ ਹੈ ਸਰੀਰਕ ਲੋੜ ਹੈ, ਜੀਵ ਆਤਮਾ ਨੂੰ ਇਹਨਾਂ ਚੀਜ਼ਾਂ ਦੀ ਕੋਈ ਲੋੜ ਨਹੀਂ। ਬਾਅਦ ਵਿੱਚ ਇਹਨਾਂ ਚੀਜ਼ਾਂ ਦਾ ਕੋਈ ਲਾਭ ਨਹੀਂ। ਸਰਾਧ ਪਾਉਣੇ ਜੀਵਤ ਪਿੱਤਰ ਨਾ ਮਾਨੈ ਕੋ ਮੂਏ, ਸਰਾਧ ਕਰਾਂ ਹੀ ਕਹਿੰਦੇ ਜਿਉਂਦਿਆਂ ਮਾਪਿਆਂ ਨੂੰ ਤਾਂ ਕੋਈ ਪੂਜਦਾ ਨਹੀਂ, ਜਿਉਂਦਿਆਂ ਨੂੰ ਕੋਈ ਮੰਨਦਾ ਨਹੀਂ, ਮਰਿਆਂ ਦੇ ਸਰਾਧ ਪਾਉਂਦੇ ਫਿਰਦੇ ਆ। ਤਾਂ ਕਈਆਂ ਦਾ ਮੈਂ ਹਾਲ ਦੇਖਿਆ, ਜਿਉਂਦਿਆਂ ਨੂੰ ਮੂੰਗੀ ਦੀ ਦਾਲ ਨਾਲ ਰੋਟੀ ਨਹੀਂ ਅਤੇ ਸਰਾਧਾਂ ਵਾਲੇ ਦਿਨ ਦੋ ਸਬਜ਼ੀਆਂ ਖੀਰ ਪ੍ਰਸ਼ਾਦ, ਮਰਿਆਂ ਤੋਂ ਦੋ ਸਬਜ਼ੀਆਂ ਬਣਾਉਂਦੇ ਆ ਕਿ ਸਰਾਧ ਅੱਜ ਬਾਪੂ ਦਾ, ਸੋਚੋ। ਅਤੇ ਜਿਉਂਦਿਆਂ ਨੂੰ ਮੂੰਗੀ ਦੀ ਦਾਲ ਨਾਲ ਨਹੀਂ ਰੋਟੀ। ਇਸ ਕਰਕੇ ਸਰਾਧਾਂ ਦੇ ਭੋਜਨ ਕਿਤੇ ਨਹੀਂ ਜਾਂਦੇ, ਪੰਜ ਕਾਪੜੀ ਕਿਤੇ ਨਹੀਂ ਜਾਂਦੀ, ਮੱਟੀਆਂ ਲਾ ਕੇ ਲੱਸੀਆਂ ਪਾਉਣੀਆਂ ਬੰਦ ਕਰ ਦਿਓ। ਇਹ ਜੋ ਕੁਝ ਚੱਲਦਾ ਕਈ ਪਹਿਲਾਂ ਚੋਂ ਸੁਣ ਲਿਆ ਤੁਸੀਂ ਕਿ ਗੁਥਲੀਆਂ ਦੇ ਵਿੱਚ ਪਾ ਕੇ ਹੱਡੀਆਂ ਤੁਰੇ ਫਿਰਦੇ, ਅਸਤੀਆਂ ਕਹਿ ਲਓ, ਹੱਡੀਆਂ ਕਹਿ ਲਓ, ਕੋਈ ਗੱਲ ਨਾ, ਤੁਹਾਡਾ ਕਸੂਰ ਨਹੀਂ। ਇਹ ਕਸੂਰ ਆ ਸਾਡੇ ਆਗੂਆਂ ਦਾ ਜਿਨ੍ਹਾਂ ਨੇ ਰਹਿਤ ਮਰਿਆਦਾ ਨੂੰ ਮੰਨਿਆ ਨਹੀਂ। ਕੋਈ ਬਾਬਾ ਚੱਲ ਜੇ ਤਿੰਨ ਚਾਰ ਸੌ ਗੱਡੀ ਲੈ ਕੇ ਤੁਰ ਪੈਂਦੇ ਨੇ ਕੀਰਤਪੁਰ ਨੂੰ, ਕੋਈ ਹਰੀਕੇ ਪੱਤਰ ਨੂੰ ਤੁਰ ਪੈਂਦਾ। ਚਲੋ ਹਰੀਕੇ ਪੱਤਰ ਤੋਂ ਇੰਨਾ ਤਾਂ ਮੈਨੂੰ ਪਤਾ ਲੱਗ ਗਿਆ ਨਾ, ਕਹਿੰਦਾ ਇੰਨਾ ਤਾਂ ਉਹ ਮੰਨ ਗਏ ਨਾ ਵੀ ਕਿਸੇ ਖਾਸ ਥਾਂ 'ਤੇ ਅਸਤੀਆਂ ਪਾਉਣ ਦੀ ਲੋੜ ਨਹੀਂ। ਅਤੇ ਵੀ ਖਾਸ ਥਾਂ 'ਤੇ ਪਾਉਣ ਦੀ ਲੋੜ ਨਹੀਂ, ਵੀ ਹਰੀਕੇ ਪੱਤਰ ਕਾਹਦੇ ਵਾਸਤੇ ਪਾਉਣੀ ਹੈ। ਸੋਚੋ, ਇੱਦਾਂ ਹੀ ਆਪਣੇ ਆਪਣੇ ਢੰਗ ਬਣਾ ਲਏ ਬਾਬੇ ਲੋਕਾਂ ਨੇ। ਸਾਡੀ ਮਰਜ਼ਾਦਾ ਕੀ ਕਹਿੰਦੀ ਹੈ, ਨੇੜੇ ਵਗਦੇ ਪਾਣੀ 'ਚ ਪਾ ਦਿਓ ਮਿੱਠਾ ਇਕੱਠਾ ਕਰਕੇ ਸਾਰਾ, ਚੁਗਣਾ ਕੀ ਚੁਗਣਾ, ਗਿੱਠੇ 'ਚੋਂ ਕੀ ਚੁਗਣਾ ਚਾਹੁੰਦੇ ਹੋ, ਕਿਆ ਚੁਗਣਾ ਚਾਹੁੰਦੇ ਹੋ, ਬਸ ਥਾਂ ਖਾਲੀ ਕਰਨਾ। ਸਿੱਧੀ ਜੀ ਗੱਲ ਹੈ, ਥਾਂ ਖਾਲੀ ਕਰਨਾ। ਮਨੁੱਖੀ ਹੱਡੀਆਂ ਰੋਲਣੀਆਂ ਨਹੀਂ ਚਾਹੀਦੀਆਂ ਪੈਰਾਂ ਥੱਲੇ, ਚਲੋ ਆਪਾਂ ਕਹਿ ਲਓ ਮਨੁੱਖੀ ਮਾਨਸਿਕਤਾ। ਅੰਗੀਠਾ ਇਕੱਠਾ ਕੀਤਾ ਪਾਣੀ 'ਚ ਪਾ ਦਿਓ, ਨਹੀਂ ਪਾਣੀ ਤਾਂ ਟੋਆ ਪਟਕੇ ਦੱਬ ਦਿਓ, ਸਿੱਧੀ ਗੱਲ ਲਿਖੀ ਹੋਈ ਹੈ ਰਹਿਤ ਮਰਿਆਦਾ ਦੇ ਵਿੱਚ। ਤਾਂ ਅਤੇ ਇੱਦਾਂ ਕਈ ਗੁਰਬਾਣੀ ਗਲਤ ਪੜ੍ਹਦੇ ਆ, ਉਹ ਪੜ੍ਹ ਦਿੰਦੇ ਨੇ ਪਿੰਡ ਪੱਤਲ ਕਿਰਿਆ ਦੀਵਾ ਫੁੱਲ ਹਰ ਸਾਰ ਪਾਵੇ, ਨਹੀਂ ਇਹ ਗਲਤ ਪਾਠ ਹੈ। ਪਿੰਡ ਪੱਤਲ ਕਿਰਿਆ ਦੀਵਾ ਫੁੱਲ, ਇੱਥੇ ਆ ਕੇ ਵਿਸ਼ਰਾਮ ਲਾਉਣਾ, ਹਰ ਸਰ ਪਾਵੇ। ਹਰ ਸਰ ਕੀ ਹੈ, ਹਰੀ ਦਾ ਸਰੋਵਰ, ਆ ਸਤਸੰਗ ਸਰੋਵਰ ਜਿੱਥੇ ਪਰਮਾਤਮਾ ਦੇ ਨਾਮ ਦਾ ਪ੍ਰਵਾਹ ਚੱਲਦਾ ਹੈ। ਵੀ ਸਾਡਾ ਤਾਂ ਸਾਰਾ ਕੁਝ ਹੀ ਕਿਰਿਆ ਕਰਮ ਬਸ ਸਤਸੰਗ ਅਤੇ ਪਰਮਾਤਮਾ ਦਾ ਨਾਮ ਹੀ ਹੈ। ਪਿੰਡ ਪੱਤਲ ਕਿਰਿਆ ਦੀਵਾ ਫੁੱਲ ਹਰ ਸਰ ਪਾਵੇ, ਅਸੀਂ ਨਹੀਂ ਹੋਰ ਕੋਈ ਕਰਮ ਕਾਂਡ ਕਰਦੇ। ਪਿੰਡ ਪੱਤਲ ਮੇਰੀ ਕੇਸੋ ਕਿਰਿਆ ਸੱਚ ਨਾਮ ਕਰਤਾਰ। ਤਾਂ ਕਈ ਲੋਕ ਹੁੰਦੇ ਹੋ ਵੀ ਮ੍ਰਿਤਕ ਦੇ ਹੱਥਾਂ 'ਤੇ ਦੀਵੇ ਜੇ ਲਾ ਦਿੰਦੇ ਆ, ਕਹਿੰਦੇ ਚਾਨਣ ਹੋ ਜੂ, ਤਾਂ ਹਾਂ ਤਾਂ ਹਾਂ ਚਾਨਣ ਕਿਤੇ ਨਹੀਂ ਜਾਂਦਾ। ਸਥੂਲ ਲਾਈਟ ਨਹੀਂ ਜਾਂਦੀ, ਉਹ ਤਾਂ ਡਿਵਾਈਨ ਲਾਈਟ ਹੁੰਦੀ ਹੈ, ਅਨੁਭਵੀ ਪ੍ਰਕਾਸ਼ ਹੁੰਦਾ ਜੀਵ ਆਤਮਾ ਦੇ ਕੋਲ ਜੋ ਜੁੜੇ ਨੇ ਸੱਚੇ ਗਿਆਨ ਨਾਲ। ਉੱਥੇ ਸਥੂਲ ਲਾਈਟ ਨਹੀਂ ਕੰਮ ਕਰਦੀ, ਕਈ ਪਿੰਨੇ ਜੇ ਵੱਟ ਕੇ ਰੱਖ ਲੈਂਦੇ ਜਿਉਵਾਂ ਦੇ ਪਿੰਨੇ, ਇਹ ਜੀਵ ਆਤਮਾ ਨੂੰ ਜਿਉਵਾਂ ਦੇ ਪਿੰਨਿਆਂ ਦੀ ਲੋੜ ਨਹੀਂ। ਕੋਈ ਕਹਿ ਦਿੰਦਾ ਜੀ ਤੁਸੀਂ ਗਾਂ ਦਾਨ ਕਰ ਦਿਓ, ਬੱਛੇ ਵਾਲੀ ਪਾਰ ਲਾ ਦਿਓ, ਪਸ਼ੂ ਬੰਦੇ ਨੂੰ ਪਾਰ ਨਹੀਂ ਲਾ ਸਕਦਾ, ਪਾਰ ਲਾਉਂਦਾ ਕੇਵਲ ਪਰਮਾਤਮਾ ਦਾ ਨਾਮ। ਨਾ ਸਾਨੂੰ ਕਿਸੇ ਗਾਂ ਨੇ ਪਾਰ ਲਾਉਣਾ, ਨਾ ਇਹ ਜੌਆਂ ਦੇ ਪਿੰਨਿਆਂ ਨੇ ਕਿਤੇ ਜਾਣਾ, ਨਾ ਇਹ ਹੱਥਾਂ 'ਤੇ ਲਾਏ ਦੀਵਿਆਂ ਨੇ ਕੋਈ ਅੱਗੇ ਚਾਨਣ ਦਿਖਾ ਦੇਣਾ। ਸੋਚੋ, ਨਾ ਇੱਥੇ ਦਾਨ ਕੀਤੀਆਂ ਛਤਰੀਆਂ ਨੇ ਅੱਗੇ ਛਾਂ ਕਰ ਦੇਣੀ ਹੈ, ਇਹ ਕੁਝ ਨਹੀਂ ਹੁੰਦਾ। ਸੁਖਮਨੀ ਸਾਹਿਬ 'ਚ ਗੁਰੂ ਸਾਹਿਬ ਜੀ ਫਰਮਾਨ ਕਰਦੇ ਹੈ, ਜਿਹੇ ਮਾਰਗ ਕੇ ਗਣੇ ਜਾਹੇ ਨਾ ਕੋਸਾ ਹਰ ਕਾ ਨਾਮ, ਊਹਾਂ ਸੰਗ ਤੋਸਾ। ਉੱਥੇ ਦਾ ਤੋਸਾ ਕੀ ਹੈ, ਪਰਮਾਤਮਾ ਦਾ ਨਾਮ। ਤੋਸ਼ਾ ਕਹਿੰਦੇ ਨੇ ਸਫ਼ਰ ਦੇ ਖਾਣੇ ਨੂੰ। ਜਿਹੇ ਪਿੰਡ ਹੈ ਮਹਾਂ ਅੰਧ ਗੁਬਾਰਾ ਹਰ ਕਾ ਨਾਮ, ਸੰਗ ਉਜੀਆਰਾ। ਪਰਮਾਤਮਾ ਦਾ ਨਾਮ ਹੀ ਜੀਵ ਆਤਮਾ ਨਾਲ ਚਾਨਣਾ ਹੈ। ਹਰ ਕਾ ਨਾਮ ਸੰਗ ਉਜੀਆਰਾ, ਜਹਾਂ ਪੰਥ ਤੇਰਾ ਕੋ ਨਾ ਸਿਆਣੂ, ਹਰ ਕਾ ਨਾਮ ਤਹ ਨਾਲ ਪਛਾਣੂ। ਜਿੱਥੇ ਤੇਰਾ ਸਿਆਣੂ ਕੋਈ ਨਹੀਂ, ਪਰਮਾਤਮਾ ਦਾ ਨਾਮ ਹੀ ਤੇਰਾ ਸਿਆਣੂ ਹੈ, ਪਛਾਣੂ ਹੈ। ਇਹ ਤਾਂ ਪੁਜਾਰੀ ਐਵੇਂ ਕਹਿ ਦਿੰਦਾ ਤੈਨੂੰ ਗਾਂ ਸਿਆਣ ਲੂ, ਤੂੰ ਗਾਂ ਦਾਨ ਕਰਦੇ ਮੈਨੂੰ ਇੱਦਾਂ ਕਰਦੇ, ਨਹੀਂ ਕਿਸੇ ਨੇ ਤੈਨੂੰ ਗਾਣੇ ਨਹੀਂ ਸਿਆਣਾਉਣਾ। ਹਰ ਕਾ ਨਾਮ ਤਹ ਨਾਲ ਪਛਾਣੂ, ਜੈ ਮਹਾਂ ਭਯਾਨ ਤਪਤ ਬਹੁ ਘਾਮ, ਤਹ ਹਰ ਕੇ ਨਾਮ ਕੀ ਤੁਮ ਉੱਪਰ ਛਾਮ। ਪਰਮਾਤਮਾ ਦਾ ਨਾਮ ਹੀ ਤੇਰੀ ਛਤਰੀ ਬਣਨਾ, ਤੇਰੀ ਜੀਵ ਆਤਮਾ ਦੀ। ਇੱਥੇ ਮਗਰੋਂ ਦਾਨ ਕੀਤੀਆਂ ਛਤਰੀਆਂ ਨੇ ਤੈਨੂੰ ਛਾਂ ਨਹੀਂ ਕਰਦੇ ਨਹੀਂ ਕਿਤੇ। ਤਾਂ ਜਹਾਂ ਤ੍ਰਿਖਾ ਮਨ ਤੁਝ ਆਕਰਖ ਹੈ, ਤਹ ਨਾਨਕ ਹਰ ਹਰ ਅੰਮ੍ਰਿਤ ਵਰਖ ਹੈ। ਤਾਂ ਤੇ ਜੀਵ ਆਤਮਾ ਦਾ ਜਲ ਵੀ ਪਰਮਾਤਮਾ ਦਾ ਨਾਮ ਹੈ। ਇੱਥੇ ਮਗਰੋਂ ਪਾਈ ਜਾਂਦੇ ਨਾ, ਕਈ ਮੂੰਹ ਦੇ ਵਿੱਚ ਪਾਣੀ, ਗੰਗਾ ਦਾ ਪਾਣੀ ਪਾ ਦਿਓ, ਸਾਡੇ 'ਚ ਰਿਵਾਜ਼ ਚੱਲ ਪਿਆ, ਕਿਸੇ ਸਰੋਵਰ ਦਾ ਪਾਣੀ ਪਾ ਦਿਓ ਮੂੰਹ ਦੇ ਵਿੱਚ, ਕਰਮ ਕਾਂਡ ਸਾਡੇ 'ਚ ਵੀ ਆ ਗਿਆ। ਤਾਂ ਤੇ ਇੱਦਾਂ ਜੀਵ ਆਤਮਾ ਨੂੰ ਸਥੂਲ ਪਾਣੀ ਦੀ ਲੋੜ ਨਹੀਂ, ਉਹਨੂੰ ਸਥੂਲ ਛਤਰੀ ਦੀ ਲੋੜ ਨਹੀਂ, ਉਹਨੂੰ ਸਥੂਲ ਜਵਾਂ ਦੇ ਪਿੰਨਿਆਂ ਦੀ ਲੋੜ ਨਹੀਂ, ਉਹਦੇ ਕੋਲ ਸਥੂਲ ਲਾਈਟ ਨਹੀਂ ਜਾਂਦੀ। ਇਹ ਕੁਝ ਵੀ ਸਾਰਾ ਕੁਛ ਛੱਡ ਦਿਓ, ਮੈਂ ਤੁਹਾਨੂੰ ਸੰਖੇਪ ਕਰਾਂ। ਕੋਈ ਪੰਜ ਕਾਪੜੀ ਨਹੀਂ, ਕੋਈ ਸਰਾਧ ਨਹੀਂ, ਕਿਤੇ ਵੀ ਚੁੱਕ ਕੇ ਨਹੀਂ ਜਾਣਾ, ਐਵੇਂ
गुथलियां दे विच पाई लोक तुरे फिरते ने अस्थियां। सोचो ये कुछ सारा छड़ दिओ, कर्म कांड नूं छड्डो, ते मौत है जो मौत तां अटल है, सब नूं पता है। वो तो विचार पहले सुन ली क्योंकि जन्मन मरना हुक्म है, भाणा आवै जाए। ये नहीं भी कला मौत ही भाणा है, पहला सुन लिया सी ना जन्म भी भाणा है, पर यह अलग गल है। अपनी बोलियां बदलगियां, जन्म नूं भाणा नहीं कहिंदे, मौत नूं भाणा कहिंदे। मौत नूं भाणा कहिंदे हां, नहीं जन्मन मरना हुक्म है, दोनों हुक्म कहिंदे जन्मन मरना, भाणा आवै जाए दोनों चीजें, भाणे च आउंदा भी भाणे विच है। वी बच्चे का जन्म होया उदों भी कहिंदे अगर हाँ भाई भाणा उहदे हुक्म च आया बच्चा, जांदा भी भाणे च है। पर असी जाने कि एक ही गल ना जोड़ता, जो पहला सुनिया प्रचार कबीर को सुख आया कहते तो मैं हिम्मत की है, दुख आया कहते रब ने देता, नहीं नहीं दुख सुख प्रावा देवनहार अवर त्याग तू तसह चितार, सब कुछ वो हुक्म दे विच है। जिस करके उस मालक परमात्मा दे नाल असी जुड़ना है। ये जिन्हें भी साढ़े विच जाने कि कर्म कांड आ गए, वहम भरम पखंड आ गए, इन्हों वहमां भरमां पखंडा नूं असी छड़ना है। वड्डी गल फिर मैं दोबारा कहने, कोशिश करो जे कितने शरीर ना विथ बन जाए, कितने महसूस होना शुरू हो जाए, शरीर हो रहा मैं हो रहा, महसूस फील होना शुरू हो जाए, कितने अनुभव खुल जे शरीर सुत्ता पे मैं तो देख रहा, कितने वो अनुभव खुल जाए साढ़े ये साडा जिहड़ा जीवन है ये जीवन सफल होंदा, नहीं तो जो आया सो चल सी। दवाई की जोर ना कोई नहीं ज्यों सकता। भाई गुरदास जी एक प्रमाण दे के कहते हैं, हवाला देना होंगे प्रचलित सिक्ख्या देने वास्ते, जड़ी बूटी जे जीवी है क्यों मर है धनंतर, जो गल प्रचलित है ना साढ़े भी धनंतर बहुत वड्डा वैद होया, ठीक है चलो टैलीपैथी करता सी बूटी ना, कहते टैलीपैथी होंगी ना सैंसा ज मन गई बनस्पति ना टैलीपैथी हो सकती है, कहते ये एडा तकड़ा वैद से भी टैलीपैथी कर लेंदा सी बनस्पति दे नाल, टैलीपैथी राही पुछ लैंदा सी बूट के किस काम आवेगी, वो भाव की बाणी होंगी बसंती बाणी, कहते शरीर करके तो भी नहीं रहा। यह तो उदाहरण दिती है भाव कि दवाई के जोर के नाल बंदा नहीं ज्यों सकता, जो दवाई के जोर ना कोई जो ज्यों सकता हो तनत्र वैद कहू मरदा, तो ना ही कोई यानी कि चलाकियां ने ज्यों सकता। वो गुरु अर्जन साहब संस्कृत में दसते हैं, बहु जतन करता बलवंतकारी सेवंत सूरा चतुर दस है, विखम थौन बसंत उच्च है, नह सिमरन मरन कदंच है, होवंत आ गया भगवान पुरख है नानक कीती सास अकरखते। देखो कैसा प्रमाण देंदे गुरु जी, कहिंदे बड़ा चलाक होवे कोई, बड़ा बलवान होवे, चलाक भी होवे, बहुत जतन करता बलवंतकारी सेवंत सूरा चतुर दिसे चार छपेरे, कहिंदे बॉडी गार्ड रखता होवे चार छपेरे बन चे चतुर दिसे, चार छपेरे बॉडी गार्ड रखता होवे सेवंत सूरा चतुर दिसे, विखम थान बसंत उच्चे, कहिंदे किसी उच्चे थान टिकाणा रिहाश होवे, भी रिहाश किसी ऐसे थान ते होवे पता नहीं भी ब्याह सौंदा कित्थे है, पहुंच ही नहीं सकता कोई एडे कठिन थान ते, बेखम थान बसंत उच्च है ना सिमरन मरन कदंच है, कहिंदे उहनूं चित चेता ही ना होवे मैं भी कदे मरना है, भी थां उच्चे थान ते टिकाणा है, बॉडी गार्ड रहिंदे ने सौंदा जाने के पता नहीं कितने है, जो बाहर निकलता तो चार छपेरे बॉडी गार्ड है, पर फैसला लो गुरु तो की कहें, हवंत आ गया भगवान पुरख है नानक कीती सास अकरखते, कहते भगवान पुरख की आग्ञा हो जाए हुक्म हो जाए, भाव बस मौत का समा आ गया, जाकी चीरी दरगाह पाटी तिना मरना भाई, आ गया मौत का परवाना चीरी, कहते फिर कीड़ी सह खिंच लेंदी है, हवंत आ गया भगवान पुरख है तो कीटी कीटी कीड़ी का भाव समझ गए, भी कई बार मामूली जहा वायरस भी बन जाता है, हूँ जो डेंगू राही मौत होगी बॉडी गार्ड की करेंगे, डेंगू मच्छर को कहड़ा बॉडी गार्ड रोकूगा, बोलो सतनाम दसो जरा, डेंगू को कहड़ा बॉडी गार्ड रोकू दसो मैनू, स्वाइन फ्लू को कहड़ा बॉडी गार्ड रोकू, कि केस करो तुम मच्छर से, भी साढ़े मंत्री मारता हो मच्छर तू डेंगू आ, देसी गल् कर फिर मैं दस्यो मैनू, मामूली जहा वायरस बन जाता मौत का कारण, जो अखा ना दींदा नहीं वायरस कहण का भाव वो अखा ना तो दिसद ही नहीं ना वायरस होंगे ने, सोचो जरा मैं दसो फिर वायरस में कड़ा बॉडी गार्ड रोकू दसो की करूँ कोई, तो मामूली जा इनू इदा भी अर्थ कर सकते हाँ कीटी सांस खरकते, भाव कोई वायरस भी कारण बन सकता जा मामूली जा बहाना ही मौत का कारण बन जाता है, कीड़ी का मतलब मामूली बहाना, दोनों गल्ला ही होंगे, वो भी मामूली बहाना ही होंगे ना, वो भी मच्छर लड़ गया बस अगे तो अगर गल बात ही तुरी गई,
सोचो जरा इस करके कहने का भाव भी बंदा जोर दे नाल जो नहीं सकता ना पैसों के जोर नाल ना दवाई के जोर नाल ना बॉडीगार्ड के जोर नाल किसी बस जदों वो मालक परमात्मा का हुक्म विद बन जानी है कार